ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਆ ਪ੍ਰਦੀਪ, ਤੁਸੀਂ ਦੇਖ ਰਹੇ ਹੋ ਪ੍ਰਦੀਪ ਬਲੌਗਸ। ਤੇ ਅੱਜ ਦੇ ਬਲੌਗ ਦੇ ਵਿੱਚ ਆਪਾਂ ਕਰਾ ਕੇ ਲਿਆਉਣੀ ਆਪਣੇ ਬੁਲਟ ਦੀ ਸਰਵਿਸ। ਇਹਦੀ ਸ਼ਾਇਦ 5ਵੀਂ ਨਾ 6ਵੀਂ ਸਰਵਿਸ ਹੋ। 4 ਫ੍ਰੀ ਹੁੰਦੀਆਂ ਨੇ, 5ਵੀਂ ਆਪਾਂ ਬਾਹਰੋਂ ਕਰਾਈ ਸੀ, 6ਵੀਂ ਆਪਾਂ ਬਾਹਰੋਂ ਕਰਾਉਣ ਲੱਗਿਆ। ਤੇ ਏਜੰਸੀ ਚੋਂ ਤਾਂ ਨਹੀਂ ਕਰਾਉਣੀ ਕਿਉਂਕਿ ਏਜੰਸੀਆਂ ਦਾ ਮੈਨੂੰ ਸੁਭਾਅ ਨਹੀਂ ਉੱਤੇ ਲਾੜਾ। ਦੇਖੋ ਜੇ ਤੁਸੀਂ ਐਂ ਕਹਿੰਦੇ ਨਾ ਜਿਸ ਏਜੰਸੀ ਨੂੰ ਦੱਸੋਗੇ ਬਾਈ ਮੈਂ ਪਤੰਗ ਚਾੜਦਾ ਸੀਗਾ ਤੇ ਡੋਰ ਨਾਲ ਮੇਰੇ ਚੀਰਾ ਆ ਗਿਆ, ਉਹਨਾਂ ਦਾ ਕੀ ਕਹਿਣਾ ਬਾਈ ਤੇਰੇ ਸਲਾਂਸਰ ਪਾਇਆ ਤਾਂ ਚੀਰਾ ਆਇਆ। ਜੀ ਬੇਕਾਰ ਗੱਲ ਮਾਰਦੇ ਨੇ ਉਹ ਵੀ ਕੱਢ ਕੇ, ਕਿਉਂਕਿ ਇੱਕ ਵਾਰ ਮਿਸਿੰਗ ਮਾਰਨ ਲੱਗ ਗਿਆ, ਕਹਿੰਦੇ ਵੀ ਤੇਰੇ ਸਲਾਂਸਰ ਬੈਂਡ ਕਰਕੇ ਹੋਇਆ। ਬਾਅਦ ਚੋਂ ਕੰਪਿਊਟਰ ਨਾਲ ਸੈੱਟ ਹੋ ਗਿਆ ਸੀ। ਸਲਾਂਸਰ ਬੈਂਡ ਨਾਲ ਕਿਵੇਂ ਹੋ ਗਿਆ? ਮੈਂ ਕਿਹਾ ਵੀ ਸਾਲ ਪਹਿਲਾਂ ਦਾ ਤਾਂ ਕੁਛ ਨਹੀਂ ਹੋਇਆ ਸੀ। ਕਹਿੰਦੇ ਨਹੀਂ ਇੰਨਾ ਮੰਨਣਾ ਮੰਨ, ਨਹੀਂ ਮੰਨਣਾ ਮੰਨ। ਤੇ ਉਦੋਂ ਬਾਅਦ ਦੇਖੋ ਨਾ ਸਲਾਂਸਰ ਜੀ ਤਾਂ ਨਾ ਬੈਂਡ ਫਿਰ ਵੀ ਸਹੀ ਚੱਲੇ। ਫਿਰ ਇੱਕ ਵਾਰ ਫਿਊਜ਼ ਉੜ ਗਿਆ, ਕਹਿੰਦੇ ਤੇਰੇ ਹਾਰ ਨਾਲ ਤੇ ਆੜੀ ਮੋਰ ਵਾਲੀ ਲੈਟ ਇਹਦੇ ਕਰਕੇ ਹੁੰਦਾ। ਕਹਿੰਦੇ ਮੰਨਣਾ ਮੰਨ, ਨਹੀਂ ਮੰਨਣਾ ਨਾ ਮੰਨ। ਫਿਰ ਉਹ ਹੁਣ ਦੇਖੋ ਹੁਣ ਤੱਕ ਹਾਰਨ ਦੇ ਸਲਾਂਸਰ ਲੱਗਿਆ, ਹੁਣ ਤੱਕ ਫਿਰ ਨਹੀਂ ਫਿਊਜ਼ ਉੜਿਆ। ਉਹ ਕੰਪਨੀਆਂ ਉਹ ਹੀ ਮਾਰੀ ਜਾਂਦੇ ਨੇ ਮਤਲਬ ਕਿ ਬੇਕਾਰ ਜਿਹੀਆਂ ਗੱਲਾਂ ਕਿ ਕੋਈ ਵੀ ਖਰਾਬੀ ਆ ਜੇ ਉਹਨਾਂ ਨੇ ਇਹਦਾ ਹੀ ਨਾਮ ਲੈਣਾ ਵੀ ਜਿਹਨਾਂ ਤੋਂ ਨਾ ਸੋਲਵ ਹੋਵੇ। ਨਾਲੇ ਉਹਨੂੰ ਪਤਾ ਲੱਗਦਾ ਨਹੀਂ ਵੀ ਹੋਇਆ ਕਿਵੇਂ ਇਹ, ਜੋ ਸਹੀ ਨਹੀਂ ਹੁੰਦਾ ਫਿਰ ਉਹ ਇਹਨਾਂ ਦਾ ਬਹਾਨਾ ਮਾਰ ਦਿੰਦੇ ਨੇ। ਤੇ ਚਲੋ ਜੀ, ਵੈਸੇ ਤਾਂ ਅਸੀਂ ਕੱਲ੍ਹ ਆਪਾਂ ਪਿਛਲੇ ਵਲੋਗ ਤੁਸੀਂ ਦੇਖਿਆ ਆਪਾਂ ਹੂਟਰ ਲਾਇਆ ਸੀ। ਤੇ ਹੂਟਰ ਲਾਇਆ ਆਪਾਂ ਮਲੇਰਕੋਟ ਲੈ ਗਏ ਸੀ। ਤੇ ਆਉਂਦੇ ਹੋਏ ਨਾ ਇੱਕ ਤਾਂ ਹਾਰਨ ਦੀ ਵਾਇਰਿੰਗ ਜਲ ਗਈ ਸੀਗੀ ਤੇ ਵਾਇਰਿੰਗ ਵੀ ਸੈੱਟ ਕਰਾਉਣੀ ਆ। ਤੇ ਉੱਤੋਂ ਦੀ ਨਾ ਇਹ ਆਉਂਦੇ ਹੋਏ ਆਵਾਜ਼ ਬਹੁਤ ਕਰਨ ਲੱਗ ਗਿਆ, ਨਹੀਂ ਜਿਵੇਂ ਇੰਜਣ ਕੁਛ ਹੋ ਗਿਆ ਹੁੰਦਾ ਕਰਦਾ ਮੈਂ ਇੰਜਣ ਇੱਦਾਂ ਹੀ। ਤੇ ਫਿਰ ਮੈਨੂੰ ਕਮੈਂਟ ਵੀ ਆਏ ਬਾਈ ਇੰਜਨ ਆਇਲ ਖਤਮ ਹੋ ਗਿਆ। ਤੇ ਇੱਕ ਮੈਂ ਪੁੱਛਿਆ ਵੀ ਉਹਨੂੰ ਫੋਨ ਕਰਕੇ, ਕਹਿੰਦਾ ਸਰਵਿਸ ਹੋਣ ਵਾਲੀ ਆ ਵੀ ਜਿਹੜਾ ਇੰਜਨ ਦਾ ਆਇਲ ਆ ਉਹ ਕੰਮ ਕਰਨ ਬੰਦ ਕਰ ਗਿਆ। ਸੋ ਭਾਈ ਹੁਣ ਜਾ ਕੇ ਸਰਵਿਸ ਕਰਾ ਕੇ ਲਿਆਉਂਦੇ ਆ ਵੀ ਥੋੜ੍ਹਾ ਜਿਹਾ ਸਹੀ ਚੱਲਣ ਲੱਗ ਗਿਆ। 5 ਮਹੀਨੇ ਹੋ ਗਏ ਸਰਵਿਸ ਨੂੰ, 5 ਮਹੀਨੇ ਤੋਂ ਉੱਤੇ ਹੋ ਗਏ ਹੋਣਗੇ, ਵੀਡੀਓ 'ਚ ਦੇਖਿਆ ਸੀ ਮੈਂ ਤਾਂ। ਤੇ ਹੁਣ ਚੱਲਦੇ ਹਾਂ ਤੇ ਕਰਾ ਕੇ ਸਰਵਿਸ। ਐਤਕੀ ਦੇ ਫਿਰ ਇੱਕ ਦਿਨ 'ਚ 100 ਪੜਾਕੇ ਹੀ ਪਾਏ ਸੀ ਤਾਂ ਕਰਕੇ ਛੇਤੀ ਖਰਾਬ ਹੋ ਗਿਆ ਇੰਜਨ, ਸੱਚ ਤੇਲ। ਸੋ ਹੁਣ ਚੱਲਦੇ ਹਾਂ ਆਪਾਂ ਤੇ ਨਾਲੇ ਸਰਵਿਸ ਕਰਾ ਕੇ ਲਿਆਉਣਾ, ਮਾੜੀ ਵਾਇਰਿੰਗ ਦਾ ਵੀ ਉਹ ਪ੍ਰੋਗਰਾਮ ਜਿਹਾ ਓਕੇ ਕਰਾ ਕੇ ਲਿਆਵਾਂਗੇ। ਥੋੜ੍ਹੀ ਖਿੰਡੀ ਜਿਹੀ ਪਈ ਹੈ। ਚੱਲਦੇ ਹਾਂ ਮਲੇਰਕੋਟਲੇ, ਫਿਰ ਮਿਲਦਾ ਹੁਣ ਤੁਹਾਨੂੰ ਜਾ ਕੇ। ਐਤਕੀ ਨਾਲੇ ਮੋਟਰ ਮੈਂ ਚਲਾਉਂਦਾ, ਚਲਾਉਣਾ ਨਹੀਂ ਆਉਂਦਾ ਓਏ। ਚਲੋ ਚੱਲ, ਡਾਇਲੋਗ ਮੈਂ ਕੱਦਾਂ ਮਾਰਦਾ ਹੈ ਨਹੀਂ ਮਾਰਦਾ ਮੇਰੇ ਕੋਲ। ਮੈਂ ਲਿਖੇ ਨੇ ਸਟਾਰਟ ਕੀਤਾ ਡਾਇਲੋਗ। ਚਲੋ ਚੱਲ, ਉਹ ਦੇਖੀ ਦੇਖ ਇੱਕ ਆਦਤ ਨੂੰ ਫੋਨ ਆ। ਚਲੋ ਵੀ ਮਤਲਬ ਪਹੁੰਚ ਗਿਆ ਮਲੇਰਕੋਟਲੇ ਉਹੀ ਦੁਕਾਨ ਤੇ। ਫਿਰ ਮੀਂਹ ਵਾਲਾ ਮੌਸਮ ਤਾਂ ਹੈਗਾ ਪਰ ਮੀਂਹ ਆਊਗਾ ਕਿ ਨਹੀਂ ਆਊਗਾ ਇਹ ਨਹੀਂ ਪਤਾ। ਚੁੱਪੂ ਮੈਨੂੰ ਇੰਨਾ ਔਖਾ ਕੱਢਿਆ ਮਸਾਂ ਨਿਕਲਿਆ। ਦੇਖੋ ਲਾਲ ਜਿਹਾ ਕੱਛਾ ਪਾ ਕੇ ਜਿੱਥੇ ਜਾਣਾ ਹੁੰਦਾ ਉੱਥੇ ਲਾਲ ਜਿਹਾ ਕੱਛਾ ਪਾ ਕੇ ਆ ਜਾਂਦਾ। ਨਾਲੇ ਅਸੀਂ ਸਾਰੇ ਲੜਦੀਆਂ ਐ ਵੀ ਤੈਨੂੰ ਚਲਾਉਣਾ ਨਹੀਂ ਆਉਂਦਾ ਮੋਟਰ ਨਾਲ, ਤੈਨੂੰ ਨਹੀਂ ਆਉਂਦਾ। ਹੋਰ ਵੀ ਕਹਿੰਦਾ ਸਾ ਕਿ ਓਕੇ ਰਿਪੋਰਟ। ਹੁਣ ਆਪਾਂ ਕਰ ਰਹੇ ਜੀ ਸਰਵਿਸ। ਤੇ ਇੰਜਨ ਅਸੀਂ ਨਾ 100 ਪੜਾਕੇ ਪਏ ਹੋਏ ਨੇ ਇੱਕ ਦਿਨ 'ਚ ਲਗਾਤਾਰ 150 2 ਦਿਨ ਲਗਾਤਾਰ ਵਜਾਏ ਸੀਗੇ ਤਾਂ ਐਤਕੀ ਛੇਤੀ ਖਰਾਬ ਹੋ ਗਿਆ ਤੇਲ। ਹੁਣ ਪੜਾਕੇ ਵਜਾਏ ਹੀ ਨਹੀਂ ਕਰਨੇ। ਤੇ ਨਾਲੇ ਯਾਰ ਇੱਕ ਹੋਰ ਕੰਮ ਆਹ ਦੇਖ, ਆਹ ਕਿਉਂ ਆਇਆ ਤਾਰ ਜੀ, ਆਹ ਦੇਖੋ ਆਹ ਸੜੀਆਂ ਜਿਹੀਆਂ ਤਾਰਾਂ। ਹਾਂ ਇਹ ਵਾਇਰਿੰਗ ਕਰਾਉਣ ਨੂੰ ਸਾਰਾ ਕੁਝ ਕਰਨਾ ਬੂਤ ਨੂੰ ਅੱਜ। ਕਿਉਂ ਨਿਕਲਦਾ ਹੈ ਪੂਰਾ ਜੈਡ ਬਲੈਕ ਤੇਲ ਸਰਾ ਕਰਾਈ ਪਈ ਆਪਾਂ। ਦੇਖੋ ਤੇਲ ਦੀ ਆਹ ਦੇਖੋ ਜੀ ਉਹ ਪਿਆ ਹੋਇਆ, ਆਪਾਂ ਕੱਦੂ ਨਹੀਂ ਕੀਤਾ ਸੀਗਾ। 에ਅਰ ਫਿਲਟਰ ਖਰਾਬ ਹੋਇਆ ਪਿਆ ਮਤਲਬ। ਦੇਖੋ ਕੀ ਨਾਸ ਮਾਰਿਆ ਹੋਇਆ। ਚਲੋ ਕੋਈ ਨਹੀਂ, ਹੁਣ ਤਾਂ ਨਵਾਂ ਹੀ ਪੈਣਾ ਇਹਦਾ। ਹਾਂ ਤੇ ਜਿਹੜੇ ਆਪਾਂ ਲਾਈਨ ਲਗਵਾਏ ਦੇ ਉੱਤੇ ਮੋਟਰ ਵਾਲੇ ਨੇ ਬਲੈਕ ਆਪਾਂ ਨੂੰ ਮੋਟੇ ਮਿਲ ਗਏ ਜੀ ਨਾ, ਵੀ ਰੁਪਏ ਸੀ ਤਾਂ ਮਿਲ ਗਏ। ਹੁਣ ਦੇਖੋ ਪਤਲਾ ਹੀ ਐਸ ਆਉਂਦਾ। ਦੇਖੋ ਆ ਵੀ ਜਿਹੜਾ ਨਵਾਂ ਆਇਆ ਇਹ ਪਤਲਾ ਹੀ ਆ। ਸਿਲਵਰ 'ਚ ਵੀ ਤੁਹਾਨੂੰ ਇਹੋ ਜਿਹੇ ਮਿਲੂ, ਬਲੈਕ 'ਚ ਵੀ। ਜਿਹੜੀ ਤੁਸੀਂ ਪਾਉਣਾ ਇਸ ਤਰ੍ਹਾਂ ਤੁਹਾਨੂੰ ਇਹੋ ਜਿਹਾ ਪਾਉਣਾ ਪਊ। ਠੀਕ ਆ ਪਰ ਥੋੜ੍ਹਾ ਜਿਹਾ ਨਹੀਂ ਇਹ ਪਤਲਾ, ਜਿਹਨੂੰ ਬਈ ਪਸੰਦ ਹੈ ਪਵਾ ਸਕਦਾ। ਪਰ ਮੈਨੂੰ ਮਤਲਬ ਮੋਟਾ ਪਸੰਦ ਸੀ ਤਾਂ ਕਰਕੇ ਆਪਾਂ ਮੋਟਾ ਬਣ ਕਿੰਨਾ ਫਰਕ ਆ। ਮੋਟਾ ਦੇਖੋ ਆ ਮੋਟਾ ਕਿੰਨਾ ਇੰਨਾ ਫਰਕ ਆ, ਬਸ ਹੋਰ ਕੁਛ ਨਹੀਂ। ਚਲੋ ਜੀ ਲਗਭਗ ਸਾਡੀ ਸਰਵਿਸ ਪੂਰੀ ਹੋ ਗਈ ਤੇ ਮਾੜੇ ਮੋਟੇ ਦੀ ਵਾਇਰਿੰਗ ਜਿਹੜੀ ਖਿੰਡੀ ਜੀ ਪਈ ਹੈ ਨਾ ਉਹ ਸੈੱਟ ਕਰਾ ਰਹੇ ਆ। ਹੁਣ 2 ਸਟਾਪਰ ਲਿਆਉਣੇ 10 ਰੁਪਏ ਦੇ ਜਿਪ ਲੌਕ, ਉਹਨਾਂ ਲੈ ਜੇ ਪਤਾ ਖੜ ਜਾਣ। ਆਹ ਦੇਖੋ ਆਹ ਹੁੰਦੇ ਨੇ ਸਟਾਪਰ, ਇਹਨੂੰ ਜਿਪ ਲੌਕ ਵੀ ਕਹਿੰਦੇ ਨੇ। ਯਾਨੀ ਇੱਕ ਵਾਰ ਜੇ ਲੌਕ ਲੱਗ ਗਿਆ ਤਾਂ ਮੁੜ ਕੇ ਖੁੱਲਦਾ ਨਹੀਂ, ਜੇ ਖੁੱਲਦਾ ਫਿਰ ਤੋੜ ਕੇ ਖੁੱਲਦਾ। ਚਲੋ ਜੀ ਬੁਲਟ ਦੀ ਸਰਵਿਸ ਬੰਦ ਹੋ ਗਈ ਤੇ ਸਾਕਬ ਨੇ ਕੀਤੀ ਐਤਕੀ ਸਰਵਿਸ। ਦੇਖਦੇ ਹਾਂ ਕੀ ਮਾਹੌਲ ਚੱਲ ਰਿਹਾ, ਵਧੀਆ ਰਹਿੰਦਾ ਕਿ ਨਹੀਂ। ਦੱਸਦੀ ਕੀ ਕਰਿਆ ਠੀਕ ਆ, ਬਾਹਰ ਨਿਕਲ ਗਏ। ਇਸ ਤੋਂ ਕਦੇ ਸਟੰਟ ਤਾਂ ਨਹੀਂ ਹੋਇਆ, ਡਿੱਗਿਆ ਤਾਂ ਨਹੀਂ ਮੋਟਰ ਵਾਲਾ ਕਦੇ? ਹੋ ਗਈ ਡਨ ਹੁਣ ਸਰਵਿਸ। ਕੀ ਕਰਿਆ? ਇੱਕ ਤਾਂ 에ਅਰ ਫਿਲਟਰ ਬਦਲਿਆ ਤੁਸੀਂ, ਇੱਕ ਮੋਬਾਈਲ ਫਿਲਟਰ ਹਾਂ ਤੇ ਬਾਕੀ ਜਿਹੜੀਆਂ ਤਾਰਾਂ ਵੀ ਲਗਾਉਣੀਆਂ, ਬਾਕੀ ਸਫਾਈ ਸਫੂਈ ਜਿਹੜੀ ਹੋਈ ਆ ਬਸ ਠੀਕ ਆ। ਬਸ ਇੰਨਾ ਕੀ ਹੁੰਦਾ ਸਰਵਿਸ 'ਚ। ਤੇ ਨਾ ਜਿਹੜੀ ਏਜੰਸੀ ਕਰਦੇ ਨੇ ਮੈਂ ਦੇਖਿਆ ਉਹ EFI ਆ ਜਿਹੜਾ ਆਹ ਸਿਸਟਮ ਹੈ ਖੋਲਦੇ ਨਹੀਂ ਹੈਗੇ। ਇਹ ਬਹੁਤ ਸਾਫ਼ ਕਰਨ ਦੀ ਜ਼ਰੂਰਤ ਹੁੰਦੀ ਹੈ ਨਾ, ਖੁੱਲ੍ਹ ਕੇ ਚੱਲਣਾ ਪੈਂਦਾ ਮੋਟਰ। ਮੈਨੂੰ ਫਰਕ ਲੱਗਿਆ ਪਤਾ ਪਿਛਲੀ ਵਾਰ ਏਜੰਸੀ ਵਾਲੇ ਖੋਲਦੇ ਨਹੀਂ, ਉਰੇ ਬਾਰੇ ਖੋਲ੍ਹਤਾ ਸੀਗਾ। ਬਾਕੀ ਮੈਨੂੰ ਤਾਂ ਓਕੇ ਰਿਪੋਰਟ ਲੱਗਦਾ ਸੀ। ਐਤਕੀ ਦੇਖਦੇ ਹੁਣ ਸਰਵਿਸ ਦਾ ਕੀ ਪਰਫੋਰਮੈਂਸ ਰਹਿੰਦੀ ਹੈ ਇਹਦੀ। ਚਲੋ ਜੀ ਕੈਸ਼ ਕਢਾ ਲਿਆ ਇਹਨਾਂ ਨੂੰ ਦੇਣ ਵਾਸਤੇ। ਲੈ ਫੜ ਚਲਾਈ
ਉਹ ਰਸ ਬਲੈਕ ਆ ਵਧੀਆ ਲੱਗਦਾ ਵਧੀਆ ਨਹੀਂ ਲੱਗਦਾ ਯਾਰ ਉਹਨਾਂ ਵਧੀਆ ਲੱਗਿਆ ਨਹੀਂ ਲੱਗਿਆ ਨਾ ਪਤਾ ਨਹੀਂ ਕਿਉਂ ਲੋਕ ਕਾਫੀ ਕਮੈਂਟ ਆਏ ਵੀ ਇਹ ਬਲੈਕ ਰੱਖੋ ਵੀ ਸਾਰਾ ਜੈਡ ਬਲੈਕ ਲੱਗੂ ਮੈਨੂੰ ਜੈਡ ਬਲੈਕ ਹੁਣ ਉਹਨਾਂ ਘੈਂਟ ਲੱਗ ਨਹੀਂ ਰਿਹਾ ਇਹਨੂੰ ਅੱਜ ਜਾ ਕੇ ਪੱਟ ਦਿੰਦੇ ਆ ਸਿਲਵਰ ਜਿਹਾ ਸ਼ਾਈਨਿੰਗ ਜੀ ਕਰਦਾ ਕਰੋਮ ਵਧੀਆ ਲੱਗਦਾ ਤੇ ਜ਼ਿਆਦਾ ਹੀ ਬਲੈਕ ਜਾਓ ਇੱਥੇ ਰੁਕੇ ਸੀਗੇ ਵੀ ਟਾਇਰਾਂ ਦੀ ਦੋਨਾਂ ਦੀ ਹਵਾ ਵੀ ਚੈੱਕ ਕਰ ਲਈਏ ਤੇ ਉੱਤੇ ਜੀ ਇਹ ਉਹ ਦੁਕਾਨ ਆ ਪੰਜਾਬ ਟਾਇਰਸ ਜਿੱਥੇ ਆਪਾਂ ਟਾਇਰ ਵੀ ਚੇਂਜ ਕਰਾਏ ਸੀ ਤੇ ਐਤਕੀ ਆਪਾਂ ਲਾਈਵ ਵੀ ਇੱਥੋਂ ਚੇਂਜ ਕਰਾਏ ਸੀ ਮਤਲਬ ਕਿ ਲਾਈਵ ਸਰ ਵੇਚਦੇ ਨੇ ਚੇਂਜ ਨਹੀਂ ਕਰਦੇ ਯੋ ਕਿਉਂਕਿ ਇਹ ਟਾਇਰ ਹੈਗਾ ਟਿਊਬਲੈਸ ਨਹੀਂ ਹੈਗਾ ਪਰ ਟਿਊਬਲੈਸ ਕਰਿਆ ਹੋਇਆ ਹੈ ਤਾਂ ਹਵਾ ਘਟ ਗਈ ਨਾ ਮਾੜੀ ਮੋਟੀ ਇੰਨਾ ਪ੍ਰੋਬਲਮ ਨਹੀਂ ਪਰ ਥੋੜੀ ਬਹੁਤੀ ਘਟਦੀ ਅੱਛਾ ਹੁਣ ਤੁਸੀਂ ਚੈਨ ਨੂੰ ਤੇਲ ਦੇਤਾ ਨਾ ਲਾਈਵ ਖਰਾਬ ਕਰਨ ਨੂੰ ਹਨਾ ਧੋਣ ਵਾਲਾ ਹੈਗਾ ਇਹ ਤਾਂ ਪਤਾ ਮੈਨੂੰ ਹੈ ਤੇ ਹਵਾ ਚੈੱਕ ਕਰਾ ਲਈ ਤੇ ਬਾਕੀ ਨਾ ਜੇ ਤੁਸੀਂ ਟਾਇਰ ਟੂਰ ਪਵਾਉਣਾ ਹੁੰਦਾ ਜਿਵੇਂ ਕਿ ਆਹ ਇਹਦੇ ਨਾਲ ਦਾ ਮਰੇਲਕੋਟ ਲੈਣ ਤੁਸੀਂ ਆਹ ਦੁਕਾਨ ਤੇ ਆ ਕੇ ਪਵਾ ਲਿਓ ਵਧੀਆ ਬੰਦੇ ਨੇ ਮੇਰੇ ਹਿਸਾਬ ਨਾਲ ਬਹੁਤ ਵਧੀਆ ਸੁਭਾਅ ਇਹਨਾਂ ਦਾ ਜਾਣੀ ਮੈਂ ਉਹ ਪਹਿਲਾਂ ਆਇਆ ਸੀ ਨਾ ਜਦੋਂ ਚੇਂਜ ਕਰਨੇ ਟਾਇਰ ਤਾਂ ਮੈਨੂੰ ਘੈਂਟ ਬੰਦੇ ਲੱਗੇ ਬਾਕੀ ਤੁਸੀਂ ਟਾਇਰ ਟੂਰ ਇੱਥੋਂ ਪਤਾ ਕਰ ਲਿਓ ਤੇ ਰੇਟ ਵੀ ਸਹੀ ਹੁੰਦਾ ਮੈਂ ਰੇਟ ਪਤਾ ਕੀਤਾ ਸੀਗਾ ਮੁੱਲ ਟਾਇਰ ਵਾਲਾ ਜਿੰਨਾ ਮੈਨੂੰ ਸਸਤਾ ਪਿਆ ਸੀ ਨਾ ਖੰਨਿਓ ਤਾਂ ਇੱਥੋਂ ਵੀ ਉਹੀ ਰੇਟ ਸੀਗਾ ਆ ਬਾਕੀ ਦੇ ਤੁਸੀਂ ਦੇਖ ਲਿਓ ਆਹ ਮੋਬਾਈਲ ਨੰਬਰ ਆ ਜੀ ਉਹਨਾਂ ਦਾ ਜੇ ਟਾਇਰ ਪਵਾਉਣਾ ਮਤਲਬ ਤੁਸੀਂ ਸਾਰੇ ਗੁੱਡੀ ਗੱਡੀ ਵਾਲੇ ਮਿਲ ਜਾਂਦੇ ਨੇ ਇਸ ਤਰ੍ਹਾਂ ਦੇ ਤਾਂ ਉਹ ਪੁੱਛ ਲਿਓ ਆ ਕੇ ਫੋਨ ਕਰ ਲਿਓ ਕਹਿ ਦਿਓ ਪ੍ਰਦੀਪ ਵਲੌਗਸ ਨੇ ਦੱਸਿਆ ਸੀਗਾ ਵੀ ਇੱਥੋਂ ਟਾਇਰ ਕਿੰਨੇ ਦਾ ਰੇਟ ਰੂਟ ਸਭ ਕੁਝ ਪੁੱਛ ਸਕਦੇ ਹੋ ਫਿਰ ਤੁਹਾਨੂੰ ਵਧੀਆ ਲੱਗੂ ਫਿਰ ਤੁਸੀਂ ਆ ਸਕਦੇ ਹੋ ਚੱਲ ਇੱਕ ਆਪਣਾ ਮੋਟਰ ਆ ਟੋਏ 'ਚ ਮਾੜਾ ਮੋਟਾ ਪਿੱਛੋਂ ਚੂੰ ਚੂੰ ਨਹੀਂ ਕਰਦਾ ਸੀਗਾ ਹੁਣ ਤੇਲ ਤੂੰ ਜੀ ਦੇਣ ਲੱਗੇ ਪਏ ਦੇਖਦੇ ਆ ਚੂੰ ਚੂੰ ਕਰਨ ਨੂੰ ਹਟਦਾ ਤੇ ਲੋ ਜੀ ਆਪਣਾ ਸਰਵਿਸ ਆਪਣੀ ਹੋ ਗਈ ਆਪਣਾ ਰੁਪਈਆ ਲੱਗਿਆ 1800 ਰੁਪਇਆ ਮਤਲਬ ਕਿ ਮੇਰੇ ਤੋਂ 1750 ਰੁਪਇਆ ਲਿਆ ਤੇ ਆਪਣੇ ਨਹੀਂ ਆਪਾਂ ਜੇ ਏਜੰਸੀ ਦੇ ਕਰਾਉਣੇ ਆ ਤਾਂ ਫ੍ਰੀ ਸਰਵਿਸ ਹੁੰਦੀ ਜਿਹੜੀ ਉਹ 1500 ਰੁਪਏ ਲੈਂਦੇ ਨੇ ਫ੍ਰੀ ਦੇ ਵਿੱਚ ਇਹ ਆਪਣੀ ਪੇਡ ਸਰਵਿਸ ਜਿਹੜੀ ਏਜੰਸੀ 'ਚ ਕਰਾਉਣੀ ਫਿਰ ਆਪਾਂ ਨੂੰ 2500 ਜਾਂ 3000 ਦੀ ਪੈਂਦੀ ਪਤਾ ਨਹੀਂ ਏਜੰਸੀ 'ਚ ਕਦੇ ਪੇਡ ਸਰਵਿਸ ਕਰਾਈ ਹੋ ਨਹੀਂ ਇਹ ਪੇਡ ਆਪਾਂ ਨੂੰ ਫ੍ਰੀ ਵਾਂਗੂ ਮਤਲਬ ਪੈ ਗਈ ਇੰਨੀ ਕੁ ਆਪਾਂ ਨੂੰ ਫ੍ਰੀ ਪੈਣੀ ਦੀ ਏਜੰਸੀ 'ਚ ਇੰਨੀ ਕੁ ਆਪਾਂ ਨੂੰ ਉਰੇ ਪੈ ਗਈ ਮੰਨ ਲਓ ਦੇਖੋ ਫ੍ਰੀ ਕਾਹਦੀ ਹੋਈ ਹੈ 1500 ਰੁਪਏ ਲੈਣਾ ਨਾ ਏਜੰਸੀ ਵਾਲਿਆਂ ਨੇ ਚਲੋ ਬਾਕੀ ਫਿਲਹਾਲ ਤਾਂ ਮੋਟਰਾਂ ਮੱਖਣ ਚੱਲ ਰਿਹਾ ਤੇ ਪਰ ਹੁਣ ਆਪਾਂ ਤੁਹਾਨੂੰ ਪੱਕਾ ਰਿਵਿਊ ਤਾਂ ਦੇ ਸਕਦੇ ਘਰੇ ਜਾ ਕੇ ਪਤਾ ਲੱਗੂ ਵੀ ਸਹੀ ਚੱਲਦਾ ਕਿਉਂਕਿ ਸਾਨੂੰ ਕੁਝ ਕਿਲੋਮੀਟਰ ਚਲਾ ਕੇ ਪਤਾ ਲੱਗੂ ਚਲੋ ਜੀ ਮੇਰੇ ਕੋਟਲੇ ਆਪਾਂ ਮੋਟਰ ਨਾਲ ਖੜਾਤਾ ਹਲੇ ਸੋਚਿਆ ਵੀ ਘਰੇ ਨਹੀਂ ਆਉਂਦੇ ਉਹ ਖਾ ਪੀ ਕੇ ਜਾਵਾਂਗੇ ਰੋਟੀ ਪਾਣੀ ਛੱਕ ਕੇ ਤੇ ਸਾਡੇ 'ਚ ਬਹੁਤ ਔਖਾ ਸਮਝੌਤਾ ਹੋਇਆ ਇਹ ਪਹਿਲਾਂ ਕਹਿੰਦਾ ਤੂੰ ਖਵਾ ਫਿਰ ਮੈਨੂੰ ਕਹਿੰਦਾ ਤੂੰ ਖਵਾ ਫਿਰ ਅਸੀਂ ਰਲੇ ਆਏ ਆ ਵੀ ਅੱਧਾ ਚੱਲ ਕਰਦੇ ਆ ਕਹਿੰਦਾ ਠੀਕ ਆ ਘੈਂਟ ਜਾ ਕਰਿਓ ਕਰਾਰਾ ਜਾ ਚਲੋ ਜੀ ਰੋਟੀ ਪਾਣੀ ਦੀ ਛਕ ਲਿਆ ਹਨੇਰਾ ਵੀ ਕਾਫੀ ਹੋ ਗਿਆ ਤੇ ਜੇ ਹੂਟਰ ਲੱਗਿਆ ਹੁੰਦਾ ਫਿਰ ਤੁਹਾਨੂੰ ਕੁੜਲੂ ਕਰਕੇ ਪਰਾਂ ਕਰ ਦਿੰਦੇ ਰੋਡ ਤੇ ਮਾੜਾ ਆ ਤੇ ਜੇ ਹੂਟਰ ਹੁੰਦਾ ਫਿਰ ਤੁਹਾਨੂੰ ਕੁੜਲੂ ਕਰ ਦਿੰਦੇ ਫਿਰ ਆ ਜਾਂਦਾ ਉਹ ਹੁਣ ਕਰੀਏ ਰੁੜ ਗਿਆ ਛੁੱਪੂ ਦੇਖੋ ਕਈ ਦੀਆਂ ਬੈਲ ਗੱਡੀਆਂ ਰੋਡ ਲੱਗਿਆ ਹੋਇਆ ਸਰਵਿਸ ਕਰਾਈ ਹੋਈ ਨਾ ਭਾਜੀ ਹੈ ਇਹ ਸਰਵਿਸ ਕਰਾਈ ਹੋਈ ਹੈ ਸਮੂਥ ਚੱਲੂਗਾ क्या आएगा ना अंदर बनाने को लोग ਜਾ ਤੇ ਬਾਕੀ ਅਸੀਂ ਘਰ ਨੂੰ ਜਾਂਦੇ ਸੀਗੇ ਚੁੱਪੂ ਨੂੰ ਹੈਲੋ ਬਾਈ ਕਹਿੰਦਾ ਨਿੰਬੂ ਲੈ ਕੇ ਆਣੇ ਨੇ ਨਿੰਬੂ ਪਾਣੀ ਬਣਾਉਣ ਵਾਸਤੇ ਤੇ ਵੋਲਟੇਜ ਬਾਈ ਓਕੇ ਰਿਪੋਰਟ ਲੱਗ ਰਹੀ ਹੈ ਫਿਲਹਾਲ ਇੰਜਣ ਜਮੀ ਨਹੀਂ ਆਵਾਜ਼ ਕਰਦਾ ਜਮੀ ਕਿਉਂਕਿ ਗੱਲ ਮਿਲੇ ਨਹੀਂ ਨਿੰਬੂ ਚਲੋ ਜੀ ਹੁਣ ਹੋ ਗਿਆ ਜੀ ਨੈਕਸਟ ਡੇ ਤੇ ਕੱਲ ਆਪਾਂ ਕਰਾ ਕੇ ਲੈਂਦੇ ਆ ਬੁਲਟ ਦੀ ਸਰਵਿਸ ਕਿਸੇ ਪਾਸੋਂ ਨਹੀਂ ਲੱਗ ਰਹੀ ਦੇਖਣ ਨੂੰ ਕਿਉਂਕਿ ਲਿਬੜਿਆ ਪਿਆ ਤੇ ਮੌਸਮ ਸੀ ਅੱਜ ਮੀਂਹ ਵਾਲਾ ਸੋ ਵੈਸੇ ਤਾਂ ਕੱਲ ਹੀ ਲਿਬੜਿਆ ਪਿਆ ਸੀ ਅੱਜ ਹੋਰ ਲਿਬੜਨਾ ਅੱਜ ਉਹਨੂੰ ਧਵਾਵਾਂਗੇ ਚੰਗੀ ਤਰ੍ਹਾਂ ਦੇਖੋ ਜਿਹੜਾ ਚੈਨ ਤੇ ਨਾ ਉਹ ਪਾਉਣੇ ਆਪਾਂ ਲੁਬਰੀਕੈਂਟ ਜਾਂ ਉਹਦਾ ਟਾਇਰ ਤੇ ਲਾਈਵ ਵੀਲ ਤੇ ਲੱਗ ਜਾਂਦਾ ਹੁੰਦਾ ਪਰ ਕਾਲੇ 'ਚ ਦਿਖਦਾ ਨਹੀਂ ਹੈਗਾ ਦੇਖੋ ਇਹ ਕਾਲੇ 'ਚ ਪਤਾ ਨਹੀਂ ਲੱਗਦਾ ਜੇ ਚਿੱਟੇ ਹੁੰਦੇ ਉਹ ਜਮੀ ਕਾਲੇ ਹੋ ਜਾਂਦੇ ਨੇ ਲਾਈਵ ਵੀਲ ਆ ਦੇਖੋ ਇਹ ਚਿੱਟੇ ਹੁੰਦੇ ਇੱਕ ਹੋ ਜਾਂਦੇ ਬਾਕੀ ਮੋਟਰਸਾਈਕਲ ਧੋਣ ਵਾਲਾ ਤੇ ਮਾਡਲ ਕਹਿੰਦਾ ਵੀ ਇੱਕ ਹਾਰਨ ਵਧੀਆ ਨਹੀਂ ਲੱਗਦਾ ਯਾਰ ਹਾਰਨ ਆਪਾਂ ਦੋਨੋਂ ਨਵੇਂ ਲਵਾਉਣੇ ਨੇ ਕਿਉਂਕਿ ਇੱਕ ਲੱਗਦਾ ਨਹੀਂ ਹੁੰਦਾ ਖਰਾਬ ਜਿਹਾ ਹੋ ਜਾਂਦਾ ਸੀ ਇਹ ਲਾਇਆ ਹੋਇਆ ਚੱਲਦਾ ਉਹ ਵੀ ਨਹੀਂ ਹੈਗਾ ਜੇ ਤਾਰਾਂ ਤੋਰੇ ਨਹੀਂ ਹੈਗੀਆਂ ਕਨੈਕਸ਼ਨ ਕੋਲ ਕੁਛ ਨਹੀਂ ਹੈਗਾ ਮਾਡਲ ਕਹਿੰਦਾ ਵੀ ਲਾ ਦਈਏ ਮਲਕੇ ਲਾ ਦਈਏ ਆ ਵੀ ਹਾਂ ਹਾਰਨ ਲਾਉਣਾ ਹਾਂ ਇਹ ਲੜਾਈ ਕਰ ਦੇਣਾ ਹਾਂ ਹੈ ਨਹੀਂ ਹਾਰਨ ਤਾਂ ਉਹ ਵੀ ਕੋਈ ਕੱਲ ਕੱਲ ਨੂੰ ਲਵਾ ਕੇ ਲਿਆਉਣੇ ਨਵੇਂ ਚਲੋ ਜੀ ਪਾਨਾ ਤੇ ਚਾਬਾ ਲਿਆਂਦਾ ਆਪਾਂ ਹੁਣ ਹਾਰਨ ਖੋਲਦੇ ਆ ਮਾਡਲ ਦੇ ਕਹੇ ਤੇ ਚਲੋ ਜੀ ਹਾਰਨ ਆਪਾਂ ਵਾਲਾ ਵੀ ਲਾਤਾ ਇਹ ਵਾਲਾ ਬਿਲਕੁਲ ਪਰਫੈਕਟ ਚੱਲਦਾ ਜੇ ਕਦੇ ਬਾਈ ਚਾਂਸ ਫਿਊਚਰ 'ਚ ਕਦੇ ਇਹ ਵਾਲਾ ਇੱਧਰਲਾ ਹਾਰਨ ਖਰਾਬ ਹੋਇਆ ਨੀਲੇ ਪਾਸੇ ਵਾਲਾ ਪਤਾ ਨਹੀਂ ਹਾਈ ਹੈ ਪਤਾ ਨਹੀਂ ਲੋ ਹੈ ਇਹ ਤੇ ਇਹ ਵਾਲਾ ਲੱਗ ਸਕਦਾ ਤੇ ਦੂਜੇ ਦੇ ਆਪਾਂ ਦੇਖਦੇ ਹਾਂ ਕੁਛ ਤਾਂ ਕਰਾਂਗੇ ਤੇ ਉਸ ਤੋਂ ਬਾਅਦ ਅਸੀਂ ਆਏ ਸੀਗੇ ਮਰੇਲਕੋਟਲੇ ਕੋ ਖਾਣ ਪੀਣ ਵਾਸਤੇ ਤੇ ਆਹ ਦੇਖੋ ਕਿਹੋ ਜਿਹਾ ਆਫ ਰੋਡਿੰਗ ਕਰਕੇ ਆਏ ਆ
ਪਰ ਉਹ ਤੋਂ ਪਹਿਲਾਂ ਤੁਹਾਨੂੰ ਬਾਈ ਨੂੰ ਮਿਲਾ ਦਈਏ। ਹੋਰ ਕੀ ਹਾਲ ਆ ਬਾਈ? ਵਧੀਆ ਵੀਰੇ। ਆ ਲਾ ਦੇ ਬਾਈ ਮਾਸਕ ਜਾ। ਹੋਰ ਠੀਕ ਠਾਕ ਬਾਈ? ਆਪਾਂ ਨੂੰ ਮਿਲਿਆ ਜਾਂਦੇ ਜਾਂਦੇ ਕਹਿੰਦਾ ਮੈਂ ਸਬਸਕ੍ਰਾਈਬਰ ਹਾਂ। ਮੈਂ ਕਿਹਾ ਬਹੁਤ ਬਹੁਤ ਧੰਨਵਾਦ। ਆਏ ਤੂੰ ਖਾ ਪੀ ਲੈਂਦੇ ਆਪਾਂ। ਨਹੀਂ ਨਾ ਬਸ ਮੈਂ ਤਾਂ ਜਾਣਾ ਸੀਗਾ। ਅੱਛਾ ਹੋਰ ਸੁਣਾਓ ਕੀ ਹਾਲ ਚਾਲ? ਅੱਜ ਮੁੰਡੇ ਦੀ ਉੱਥੇ ਜਾਣਾ ਮੈਂ। ਠੀਕ ਆ ਘੈਂਟ ਹੋ ਫਿਰ ਸਾਰਾ। ਹਾਂ ਮੈਂ ਤਾਂ ਬੋਲਟ ਦੇਖਣਾ ਸੀ ਆਪਣਾ। ਦੇਖ ਲਓ ਆ ਕਿਹੋ ਜਿਹੀਆਂ ਥਾਂ ਤੋਂ ਲੈ ਕੇ ਆਇਆ ਕਿਹੋ ਜਿਹਾ ਹੋ ਗਿਆ। ਬਾਲੀਆਂ ਵੀਡੀਓ ਦੇਖਣਾ ਮੈਂ ਤਾਂ ਉਹ ਕੱਦੂ ਦਾ ਬਾਹਲਾ ਕੋਈ ਕਰਦਾ। ਥੈਂਕ ਯੂ ਬਾਈ। ਐ ਤੁਸੀਂ ਜਦੋਂ ਸਾਨੂੰ ਮਿਲਦੇ ਹੋ ਨਾ ਵੀ ਪੂਰੀ ਘੈਂਟ ਦਿਨ ਸਪੋਰਟ ਕਰਦੇ ਹੋ ਫਿਰ ਵਧੀਆ ਲੱਗਦਾ। ਸਹੀ ਗੱਲ ਆ ਵੀਰੇ ਯਾਰ। ਹਾਂ ਇਹ ਕਹਿ ਦੇ ਮਿਲਕਾ ਤੈਨੂੰ ਐ ਰਾਹ ਲੈ ਕੇ ਆਇਆ ਦੇਖੋ ਕੀ ਬਣਾਦਾ। ਧੰਨਵਾਦ ਬਾਈ। ਨੰਬਰ ਪਲੇਟ ਦੇਖੀ ਆ ਤੇਰੀ। ਠੀਕ ਆ ਫਿਰ ਮੈਂ ਦੇਖਿਆ ਉਹਦਾ ਹੀ ਲਾ ਮੋਟਰਸਾਈਕਲ। ਠੀਕ ਆ ਹਾਂ ਜੀ ਹਾਂ। ਹੋਰ ਬਾਈ ਕੀ ਹਾਲ ਆ? ਕਰਨਾ ਬਈ ਮੈਂ ਤੈਨੂੰ। ਥੈਂਕ ਯੂ ਉਹ ਬਾਈ ਮੈਂ ਐਂ ਪੁੱਛਣਾ ਜਿਹੜਾ ਤੈਨੇ ਉਹ ਲੈ ਕੇ ਆਉਂਦਾ ਦਾ ਕਾਰਨ ਉਹ ਹਾਂ ਕਿੱਥੋਂ ਲੈ ਕੇ ਆਉਂਦਾ ਦਾ? ਉਹ ਮੈਂ ਮਰੇਲ ਦਾ ਖੰਨੇ ਲਿਆਂਦਾ ਸੀ। ਹਾਂਜੀ। ਤੇ ਲੋ ਜੀ ਆਪਾਂ ਨੂੰ ਪਿਆਣਾ ਹੋਰ ਮਿਲ ਗਿਆ ਸੀਗਾ ਤੇ ਹੁਣ ਮੈਂ ਤੁਹਾਨੂੰ ਪਹਿਲਾਂ ਬੁਲਟ ਦੀ ਹਾਲਤ ਦਿਖਾਉਣਾ। ਅਸੀਂ ਆਉਂਦੇ ਉਹਦੇ ਨਾ ਇੱਕ ਕੱਚੀ ਪਹੀ ਦੇ ਵਿੱਚ ਦੀ ਆ ਗਏ। ਆਹ ਦੇਖੋ ਕੀ ਨਾਸ ਮਾਰਤਾ। ਪਰ ਮੈਂ ਟੈਨਸ਼ਨ ਵਾਲੀ ਤਾਂ ਨਹੀਂ ਲਈ ਵੀ ਧਵਾਉਣਾ ਹੈਗਾ ਹੀ ਹੈ ਕਿਉਂਕਿ ਆਹ ਦੇਖੋ ਯਾਰ ਆਹ ਲਾਈਟ ਆਪਣੀ ਵਾਟਰਪ੍ਰੂਫ ਨਹੀਂ ਹੈਗੀ। ਪਰ ਮੈਂ ਬੰਦ ਕੀਤੀ ਹੋਈ ਇਹਨੂੰ। ਹੁਣ ਗਿੱਲੇ ਕੱਪੜੇ ਨਾਲ ਸਾਫ਼ ਕਰ ਲਾਂਗੇ। ਇੰਨਾ ਵੀ ਚੱਕਰ ਨਹੀਂ ਇਹਦਾ ਸਾਫ਼ ਪਾਣੀ ਵੀ ਮਾਰ ਦਾਂਗੇ ਪਰ ਯਾਨੀ ਵਿੱਚ ਪਾਣੀ ਜਾਣਾ ਚਾਹੀਦਾ ਇਹਦੇ। ਤੇ ਬਾਕੀ ਹੁਣ ਇਹਨੂੰ ਧਵਾਵਾਂਗੇ। ਇਹ ਖੋਲ ਕੇ ਧਵਾ ਲਾਂਗੇ ਲੈ। ਚਲੋ ਹੁਣ ਜਾ ਕੇ ਇਹਨੂੰ ਧਵਾਵਾਂਗੇ। ਪਹਿਲਾਂ ਖਾ ਪੀ ਲਈਏ। ਓਹੋ ਇਹਦਾ ਤਾਂ ਬੜਾ ਹੀ ਨਾਸ ਮਾਰਿਆ ਪਿਆ ਨਾ। ਚੱਲ ਨਾਲੇ ਰੀਲ ਬਣਾਵਾਂਗੇ ਅੰਦਰ ਇਹਦੀ। ਉਦੋਂ ਬਾਅਦ ਸਾਫ਼ ਹੁੰਦੇ ਹੋਏ ਬਣਾਵਾਂਗੇ। ਚਲੋ ਵੀ ਚੱਲੀਏ। ਤੇ ਅਸੀਂ ਕਰਾਈ ਸੈਂਡਵਿਚ। ਮਾਡਲ ਹੈਗਾ ਢਿੱਡ 'ਚ ਸੋਜ। ਪਤਾ ਨਹੀਂ ਕੀ ਗੱਲ ਹੋ ਗਿਆ ਕੀ ਕਰਦਾ ਹੈ ਇਹ ਜਿਹੜਾ ਢਿੱਡ 'ਚ ਜੰਮ ਲਾਉਣਾ ਬਾਈ। ਹਾਂ ਬਾਈ। ਤੇ ਇਹਨਾਂ ਨੇ ਲਈ ਆ ਬਾਈ ਲੱਸੀ ਪੀਣ ਵਾਸਤੇ। ਸੈਂਡਵਿਚ ਸਾਡੇ ਗਰਮ ਹੋ ਰਹੇ ਨੇ। ਮੈਂ ਲੱਗਾ ਤਾਂ ਕਰਕੇ ਮੈਂ ਲਿਆ ਮਿਲਕ ਸ਼ੇਕ। ਪਤਾ ਨਹੀਂ ਕਿਹੜਾ ਇਹ ਓਰੀਓ ਵਾਲਾ। ਓਰੀਓ ਤਾਂ ਨਹੀਂ ਹੈਗਾ। ਓਰੀਓ ਨਹੀਂ ਹੈਗਾ ਇਹ ਕੁਕੀਜ਼ ਆ। ਦੇਖੋ ਇਹਨਾਂ ਨੇ ਓਰੀਓ ਵਾਸਤੇ ਉਹ ਓਰੀਓ ਕਰਕੇ ਵੇਚਣਾ। ਦੇਖੋ ਓਰੀਓ ਵਾਂਗੂ ਲਾਇਆ ਇਹਨਾਂ ਨੇ ਮੂਹਰੇ ਪਰ ਓਰੀਓ ਦਾ ਨਾਮ ਨਹੀਂ ਵੇਚੇਗਾ ਕਿਉਂਕਿ ਓਰੀਓ ਦੇ ਵਿੱਚ ਪਾਇਆ ਨਹੀਂ ਹੋਣਾ। ਉਹ ਵੀ ਆ ਜਲਸਾ ਕਰਾਇਆ ਜਿਸ ਨਾਲ ਹੋਗਾ। ਉਹ ਆ ਜਾ ਹੁਣ ਮੁੜਿਆ ਜੀਓ ਲਾ ਲਿਆ। ਅੱਛਾ ਨੇ ਹੱਥ ਮੂੰਝਣੇ ਹੋਣਗੇ। ਤੇ ਲੋ ਜੀ ਹੁਣ ਅਸੀਂ ਖਾ ਪੀ ਕੇ ਰੱਜ ਗਏ ਤੇ ਹੁਣ ਅਸੀਂ ਨਿਕਲਦੇ ਹਾਂ ਜਾ ਕੇ ਮੋਟਰ ਨਾਲ ਧਵਾਉਂਦੇ ਹਾਂ। ਪਿੰਡ ਜਾਂਦੇ ਹਾਂ ਤੇ ਮੋਟਰ ਨਾਲ ਧਵਾਉਂਦੇ ਹਾਂ। ਫੇਰ ਬਣੋ ਜੀ ਗੱਲਬਾਤ ਜੀ। ਹਾਲ ਤਾਂ ਵਧੀਆ ਨਹੀਂ ਲੱਗ ਰਿਹਾ ਮੈਨੂੰ। ਇੱਕ ਯਾਰ ਅੱਜ ਪਾ ਦੀ ਆ ਵੀ ਲਾ ਦੇਣੀ ਹੈ। ਮੋਟਰ ਕਹਿੰਦਾ ਵਧੀਆ ਲੱਗਦੀ ਆ। ਉਦੋਂ ਦੇਖਣ ਨੂੰ ਵਧੀਆ ਲੱਗਦਾ। ਦੇਖੋ ਆਪਾਂ ਮੋਟਰ ਨਾਲ ਚਲਾਉਣੇ ਆ ਫਿਰ ਬੜਾ ਘੈਂਟ ਲੱਗਦਾ। ਪਰ ਸਾਈਡ ਤੋਂ ਵੀ ਠੀਕ ਠਾਕ ਹੀ ਆ ਪਰ ਮੂਹਰੋਂ ਨਹੀਂ ਵਧੀਆ ਲੱਗਦੀ। ਮੂਹਰੋਂ ਆਹ ਚੀਜ਼ ਬੁਰੀ ਲੱਗਦੀ ਕੜਾ ਜਿਹਾ। ਸੋ ਤਾਂ ਕਰਕੇ ਆਪਾਂ ਚੱਲਦੇ ਹਾਂ ਘਰ ਨੂੰ ਤੇ ਘਰੇ ਜਾ ਕੇ ਮਿਲਦੇ ਹਾਂ। ਫੜ ਇਹਨੂੰ ਆਹ ਦੇਖੋ ਮੈਂ ਕਹਿੰਦਾ ਤੁਰ ਕੇ ਬਾਗੇ ਉੱਥੇ ਰੀਲੇ ਬਣਾ ਦੀ। ਖੜ ਜਾ ਫਿਰ ਉੱਤਰ ਰਹੇਗਾ ਉੱਤਰ ਰਹੇ ਤੇਰੇ ਨਾਲ ਦੀ ਬਣਾ ਦੀ ਵਧੀਆ ਇੱਕ। ਤੇ ਬਾਕੀ ਮੈਂ ਇੱਕ ਰੀਲ ਬਣਾਈ ਆ। ਤੁਸੀਂ ਮੈਂ ਤੁਹਾਨੂੰ ਐਡ ਵੀ ਕਰਤੀ ਹੋਊਗੀ। ਬਾਕੀ ਦੇਖ ਲਿਆ ਮੇਰੇ ਕੋਲ ਕੀ ਮਾਹੌਲ ਚਾਲਾ। ਉਹਦਾ ਫੇਰ ਉਵੇਂ ਸੀਗਾ ਪੱਕਾ ਸੀਗਾ। ਕੱਚੇ ਦਾ ਬੜਾ ਮਾੜਾ ਹਾਲ ਹੁੰਦਾ। ਸੋ ਮੀਂਹ 'ਚ ਤਾਂ ਬਈ ਮੋਟਰ ਕੱਢਿਆ ਨਾ ਕਰੋ। ਜਿਹਦੇ ਮਾੜੇ ਧੋਤੇ ਧਾਤੇ ਹੁੰਦੇ ਨੇ। ਚਲੋ ਆਪਣਾ ਧੋਤਾ ਨਹੀਂ ਸ਼ਾਇਦ ਤਾਂ ਕੱਢ ਲਿਆ। ਚਲ ਬਹਿ ਜਾ ਹੁਣ ਡਿੱਗਦਾ ਕਿਹਨੂੰ ਆ ਜਾਣ ਤਾਂ ਉਹ ਰੀਲ ਬਣਾਉਣ ਵਾਸਤੇ ਆ ਰਿਹਾ ਸੀਗਾ। ਮਾਡਲ ਖਾਲੀ ਮਿਲ ਕੇ ਵੀ ਨੰਬਰ ਪਲੇਟ ਆ ਗਈ ਦੇਖ ਲਓ। ਆ ਦੇਖੋ ਅੱਜ ਤਾਂ ਸਰੇ ਕਰਾਤੀ। ਅੱਜ ਤਾਂ ਇੰਨੇ ਤਕੜੇ ਲੈਵਲ ਦੀ ਆਫਰੋਡਿੰਗ ਕਰੀ ਹੋਈ ਹੈ ਨਾ। ਤੈਨੂੰ ਬਸ ਅੱਧਾ ਘੰਟਾ ਨੂੰ ਠੰਡਾ ਹੋਣ ਦਿੰਦੇ। ਉਦੋਂ ਬਾਅਦ ਧਵਾ ਕੇ ਲਿਆਉਣਾ। ਘਰੇ ਧੋਣ ਵਾਲਾ ਤਾਂ ਹੈ ਨਹੀਂ ਇਹ। ਬਹੁਤ ਮਿਹਨਤ ਲੱਗ ਜੂ ਧਵਾ ਕੇ ਲਿਆਵਾਂਗੇ। ਤੇ ਇੱਕ ਤਾਂ ਦੇਖੋ ਮਾੜਾ ਸਟicker ਜਿਹਾ ਲੈਣ ਵੀ ਲੱਗੀ ਟੇਪ। ਇੱਕ ਬਾਈ ਦਾ ਕਮੈਂਟ ਆਇਆ ਬਈ ਸਿਲਵਰ ਆਇਲ ਪਵਾ ਲਿਓ ਤੇ ਫਿਰ ਬਲੈਕ ਤੇ ਟੇਪ ਕਰਾ ਲਿਓ ਹਨਾ। ਜਿਸਨੇ ਬਲੈਕ ਪਾਉਣੇ ਉਹ ਤਾਂ ਬਲੈਕ ਦੇਖੋ ਕਿੰਨੇ ਭੜੇ ਲੱਗਣਗੇ। ਐਵੇਂ ਉੱਠ ਖੜੂਗੀ ਟੇਪ ਵਧੀਆ ਲੱਗਣੀ। ਜਾਲੀ ਜਿਹਾ ਲੱਗੂਗਾ ਕੰਮ। ਆਹ ਦੇਖੋ ਜੀ ਹੁਣ ਅਸੀਂ ਨਾ ਮੋਟਰ ਨਾਲ ਧਵਾਉਣ ਚੱਲੇ ਸੀ। ਘੰਟਾ ਡੇਢ ਹੋ ਗਿਆ ਉਹ। ਮੈਂ ਦੇਖਿਆ ਮੈਂ ਠੰਡਾ ਹੀ ਨਹੀਂ ਹੋ ਰਿਹਾ। ਇੰਜਨ ਦਾ ਠੰਡਾ ਛੇਤੀ ਹੋਣਾ ਵੀ ਨਹੀਂ ਹਲੇ ਵੀ ਨਹੀਂ ਹੋਇਆ ਉਹਨਾਂ। ਬੈਂਡ ਭਰ ਜਾਵੇਂ ਠੰਡਾ ਤੇ ਹੋਣਾ ਕਿਉਂਕਿ ਬੈਂਡ ਗਰਮ ਵੀ ਛੇਤੀ ਹੁੰਦਾ ਤੇ ਠੰਡਾ ਵੀ। ਇੰਜਨ ਗਰਮ ਵੀ ਲੇਟ ਹੁੰਦਾ ਤੇ ਠੰਡਾ ਵੀ ਛੇਤੀ ਹੁੰਦਾ। ਠੰਡਾ ਵੀ ਲੇਟ ਹੁੰਦਾ। ਹੁਣ ਹਾਰਨ ਦੋਨੋਂ ਕੱਸ ਦਿੰਦੇ ਉਹਨਾਂ ਟਾਈਮ ਜਿੰਨਾ ਆਪਾਂ ਕੱਲ੍ਹ ਨੂੰ ਪਰਸੋਂ ਨਵਾਂ ਲਵਾਵਾਂਗੇ। ਉਹਨਾਂ ਟਾਈਮ ਲੁੱਕ ਤਾਂ ਨਹੀਂ ਖਰਾਬ ਹੋਊਗੀ ਤਾਂ ਕਰਕੇ ਆਪਾਂ ਉਹਨਾਂ ਟਾਈਮ ਕੱਸ ਦਿੰਦੇ ਹਾਂ। ਚੱਲਣੇ ਤਾਂ ਹੈ ਨਹੀਂ ਹੋਈ ਲੁੱਕ ਵਾਸਤੇ ਕੱਸ ਦਿੰਦੇ ਹਾਂ। ਬਾਕੀ ਉਹ ਬਾਈ ਸਰਵਿਸ ਕਰਾ ਕੇ ਆਵਾਜ਼ ਦਾ ਬਹੁਤ ਫਰਕ ਪੈ ਗਿਆ। ਐਨ ਸਾਫ਼ ਸੁਥਰੀ ਕਲੀਅਰ ਹੋ ਗਈ। ਪਰ ਮੋਟਰਸਾਈਕਲ ਕਲੀਅਰ ਨਹੀਂ ਹੈਗਾ। ਬਸ ਇਹਨੂੰ ਵੀ ਧਵਾਉਣ ਜਾਂਦੇ ਹਾਂ। ਅੱਜ ਬਣਾਊਗਾ ਪ੍ਰਦੀਪ। ਆ ਦੇਖੋ ਆ ਗਿਆ ਵਿੱਚ ਬੈਠਣ। ਇਹਨੂੰ ਐ ਰੀਲਾਂ ਬਣ ਗਈਆਂ ਇਹਦੀਆਂ ਤਾਂ ਚੱਲਿਆ ਨਾਲ ਇਹ। ਉਹਦਾ ਮੂਡ ਤੇ ਡਿਪੈਂਡ ਆ ਬਣਾਵਾਂ ਨਾ ਬਣਾਵਾਂ ਆੜੀ ਪਾ ਕੇ ਆ ਗਿਆ ਲਵੈਂਡਰ ਜਿਹਾ। ਟਾਪੇ ਨੂੰ ਪੁੱਠਾ ਬੋਲਣਾ ਪਤਾ ਜਿਹਦੇ ਤਾਂ ਚਲੀ ਜਾਣਾ। ਹੁਣ ਐ ਨਹੀਂ ਪਤਾ ਹੀ ਰੋਕ ਕੇ ਵੀ ਆ ਜਾਾਂਗੇ। ਚਲੋ ਜੀ ਮੋਟਰਸਾਈਕਲ ਧਵਾਤਾ ਤੇ ਧੋ ਕੇ ਐਨ ਓਕੇ ਰਿਪੋਰਟ ਹੋ ਗਈ। 80 ਰੁਪਏ ਲਾ ਦੇਣੇ ਧੋਣ ਦੇ। ਹੁਣ ਮੰਨ ਲਓ ਸਰਵਿਸ ਤੇ 80 ਰੁਪਏ ਵੱਧ ਐਡ ਕਰ ਲਓ ਪਰ ਚਮਕ ਗਿਆ। ਹੁਣ ਲੱਗਦਾ ਪਤਾ ਵੀ ਹਾਂ ਸਰਵਿਸ ਹੋਈ ਆ ਦੀ ਸਰਵਿਸ। ਯਾਰ ਇੱਕ ਲਾਏ ਵੀਲ ਆ ਦੇਖੋ
ਸ਼ਾਇਦ ਬੱਟਾ ਬੁੱਟਾ ਲੱਗਿਆ ਹੋਊਗਾ। ਆਹ ਬੜਾ ਪੰਗਾ ਇਹਨਾਂ ਨੂੰ, ਬੜਾ ਸਾਂਭ ਕੇ ਚਲਾਉਣਾ ਪਊ, ਬਾਹਲਾ ਜ਼ਿਆਦਾ ਸਾਂਭ ਕੇ ਚਲਾਉਣਾ ਪਊ ਕਾਲਿਆਂ ਨੂੰ ਤਾਂ, ਕਿਉਂਕਿ ਜੇ ਬੱਟਾ ਲੱਗਾ ਤਾਂ ਰੰਗ ਲਾ ਦੂਗਾ ਓਕੇ। ਉਹ ਵੈਸੇ ਉਹ ਕਹਿੰਦੇ ਸੀ ਜੇ ਰੰਗ ਲੈ ਗਿਆ ਜੇ ਕੋਈ ਖਰਾਬੀ ਨਾਲ ਫੇਰ ਤਾਂ ਇਹਦੀ ਗਾਰੰਟੀ ਆ, ਪਰ ਜਦੋਂ ਬੱਟਾ ਹੀ ਵੱਜਿਆ ਫਿਰ ਉਹ ਕੀ ਕਰ ਸਕਦੇ ਨੇ, ਉਹਦੀ ਗਾਰੰਟੀ ਨਹੀਂ ਹੈਗੀ। ਸੋ ਆਪਾਂ ਨੂੰ ਸਾਂਭ ਕੇ ਚਲਾਉਣਾ ਪਊ ਇਹ। ਫਿਰ ਹੁਣ ਚੱਲਦੇ ਆ ਘਰ ਨੂੰ। ਪਹਿਲਾਂ ਇੱਧਰ ਦੀ ਆਈ ਸੀ, ਇੱਧਰ ਤਾਂ ਬਾਹਲਾ ਜ਼ਿਆਦਾ ਮਿੱਟੀ ਪਈ ਆ, ਗਾਰਾ ਪਿਆ। ਹੁਣ ਆਪਾਂ ਇੱਧਰ ਹੀ ਚੱਲਾਂਗੇ, ਇੱਧਰ ਦੀ ਗਾਰਾ ਘੱਟੂ ਰੋਡ। ਤੇ ਲਓ ਜੀ ਫਿਰ ਹੁਣ ਆਪਾਂ ਵਲੌਗ ਐਂਡ ਕਰਨ ਲੱਗੇ ਸੀ। ਮੈਂ ਬਣਾਉਣ ਲੱਗਿਆ ਸੀ ਰੀਲਾਂ ਰੂਲਾਂ ਉਰੇ। ਆ ਦੇਖੋ ਬੁਲਟ ਖੜਾ ਉਰੇ, ਬੜੇ ਘੈਂਟ ਲੋਕੇਸ਼ਨ ਹੋਣੇ ਤੁਹਾਨੂੰ ਦਿਖਾਉਣਾ, ਕਿੰਨਾ ਘੈਂਟ ਲੱਗਦਾ। ਇੱਧਰ ਦਿਖਾ ਯਾਰ 46 ਆ ਦੇਖੋ ਕੱਪੜੇ ਰੀਲਾਂ ਵਾਸਤੇ ਕੱਪੜੇ ਬਦਲਦੇ ਫਿਰਦੇ ਨੇ। ਤੇ ਬਾਕੀ ਬਾਈ ਇੰਨੀਆਂ ਘੈਂਟ ਰੀਲ ਜੀ ਤਾਂ ਬੜੀ ਵਧੀਆ ਬਣ ਰਹੀ ਆ। ਨਾ ਫਲੈਸ਼ਰ ਜਾਂ ਸਲੋ ਮੋਸ਼ਨ ਚ ਬੜਾ ਘੈਂਟ ਚੱਲਦਾ ਅਸਲ ਚ, ਬਸ ਇਹਦੇ ਘਰ ਰੀਲ ਘੈਂਟ ਬਣਦੀ ਆ, ਹੋਰ ਕੁਛ ਨਹੀਂ। ਤੇ ਅੱਜ ਦਾ ਵਲੌਗ ਉਰੀ ਖਤਮ ਕਰਦੇ ਆ। ਜੇ ਵਲੌਗ ਵਧੀਆ ਤਾਂ ਲਾਈਕ ਸ਼ੇਅਰ ਸਬਸਕ੍ਰਾਈਬ ਕਰ ਦਿਓ। ਤੇ ਹੁਣ ਦੱਸੋ ਕਮੈਂਟ ਕਰਕੇ ਵੀ ਆਹੀ ਨੋਰਮਲ ਹਾਰਨ ਲਵਾਈਏ, ਹੂਟਰ ਤਾਂ ਲਾ ਕੇ ਦੇਖ ਲੈਣਾ, ਜਜਿਆ ਨਹੀਂ। ਇੱਕ ਪ੍ਰੈਸ਼ਰ ਹਾਰਨ ਵੀ ਹੁੰਦਾ, ਬਸ ਦੇਖਦੇ ਆ। ਕਾਹ ਵੀ ਮੈਂ ਹਾਲੇ ਤੱਕ ਲਾਹਿਆ ਨਹੀਂ ਮੈਨੂੰ, ਮੈਂ ਕਿਹਾ ਚੱਲ ਇੱਕ ਦਿਨ ਹੋਰ ਰੱਖ ਲੈਂਦੇ ਆ, ਥੋੜਾ ਉਖੜਨ ਵਾਲਾ ਹੀ ਆ। ਦੁਆ ਪਹਿਲਾਂ ਉਦੋਂ ਲਾ ਲਾਂਗੇ। ਤੇ ਚਲੋ ਜੀ ਫਿਰ ਮਿਲਦਾ ਤੁਹਾਨੂੰ ਨਵੇਂ ਵਲੌਗ 'ਚ, ਤਦ ਤੱਕ ਲਈ ਬਾਏ, ਟਾਟਾ।